ਮੁਰਸ਼ਦ ਦਾ ਖਾਨਾ ਕਾਬਾ ਤੇ ਮੀਆਂ ਹੱਜ ਜ਼ਰੂਰੀ ਕਰੀਏ। ਦਰ ਮੁਰਸ਼ਦ ਦਾ ਖਾਨਾ ਕਾਬਾ ਤੇ ਮੀਆਂ ਹੱਜ ਜ਼ਰੂਰੀ ਕਰੀਏ। ਤੇ ਤਕਵਾ ਰੱਖ ਮਹਿਬੂਬਾਂ ਵਾਲਾ ਤੇ ਮੀਆਂ ਚੱਲ ਦੁਆਰਾ ਮਲੀਏ। ਔਜ਼ੁ ਬਿੱਲਾਹਿ ਮਿਨਸ਼ ਸ਼ੈਤਾਨਿਰ ਰਜੀਮ, ਬਿਸਮਿਲ੍ਲਾਹਿ ਰਹਿਮਾਨਿਰ ਰਹੀਮ। ਦੋਸਤੋ, ਅੱਜ ਤੁਹਾਨੂੰ ਮੈਂ ਆਪਣਾ ਉਹ ਵਜ਼ੀਫਾ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ, ਇਨਸ਼ਾਅੱਲਾ ਜਿਹਦੇ ਨਾਲ ਤੁਹਾਡੇ ਕੋਲ ਤੁਸੀਂ ਪੜ੍ਹੋਗੇ ਤੁਹਾਡੇ ਕੋਲ ਲੋਕ ਯੋਗ ਤਰ ਯੋਗ ਆਉਣਗੇ। ਕੋਈ ਦੁਕਾਨ ਜਿਸਨੇ ਪਾਈ ਹੈ, ਕੋਈ ਸ਼ੋਪ ਵਗੈਰਾ ਹੈ, ਉਹਦੇ ਕੋਲ ਗਾਹਕ ਵਗੈਰਾ ਨਹੀਂ ਆਉਂਦੇ, ਇਨਸ਼ਾਅੱਲਾ ਤਾਲਾ ਉਹ ਪੜ੍ਹੇਗਾ ਤਾਂ ਉਹਦੇ ਗਾਹਕ ਆਉਣੇ ਸ਼ੁਰੂ ਹੋਣਗੇ। ਕੋਈ ਹੋਰ ਕੋਈ ਠੇਕੇਦਾਰ ਵਗੈਰਾ ਬੰਦਾ ਜਿਹੜੇ ਹੈਗੇ ਨੇ, ਉਹਦੇ ਕੰਮ ਵਗੈਰਾ ਨਹੀਂ ਆਉਂਦੇ, ਕਲੈਂਟ ਨਹੀਂ ਆਉਂਦੇ, ਇਨਸ਼ਾਅੱਲਾ ਉਹ ਪੜ੍ਹੇ ਤਾਂ ਇਨਸ਼ਾਅੱਲਾ ਉਹ ਕਲੈਂਟ ਆਉਣੇ ਸ਼ੁਰੂ ਹੋਏਗੇ, ਕਾਰੋਬਾਰ ਖੁੱਲ੍ਹ ਜਾਏਗਾ, ਆਉਣਾ ਸ਼ੁਰੂ ਹੋ ਜਾਏਗਾ ਗਾਹਕ ਉਹਦੇ ਕੋਲ। ਅਤੇ ਤੁਹਾਨੂੰ ਮੈਂ ਵਜ਼ੀਫਾ ਪੜ੍ਹ ਕੇ ਦੱਸ ਦਿੰਦਾ ਅਤੇ ਇਹਨੂੰ ਫਿਰ ਪੜ੍ਹਨ ਦਾ ਤਰੀਕਾ ਦੱਸ ਦਿੰਦਾ ਬਾਅਦ 'ਚ ਮੈਂ। ਦੋਸਤੋ, ਵਜ਼ੀਫਾ ਹੈਗਾ ਛੋਟਾ ਜਿਹਾ ਜੀ, ਬਹੁਤਾ ਵੱਡਾ ਨਹੀਂ, ਪੜ੍ਹਨਾ ਬਿਸਮਿਲ੍ਲਾਹਿ ਰਹਿਮਾਨਿਰ ਰਹੀਮ, ਅਕਸਮਤੁ ਅਲੈਕੁਮ ਵਸਮਤੁ ਅਲੈਕੁਮ ਅਜਬ ਜਿਬਰਾਈਲਾ ਯਾ ਅਤਰਾਈਲਾ ਬਹੱਕੇ ਕੁਲ ਵੱਲਾਹੁ ਹੱਦ ਅਜਬ ਮੈਕਾਈਲਾ ਯਾ ਸਰਾਫੀਲਾ ਬਹੱਕੇ ਅੱਲਾਹੁ ਸਮਦ ਅਜਬ ਸਰਾਫੀਲਾ ਯਾ ਤਾਤਾਈਲਾ ਬਹੱਕੇ ਲਾਮੀਆ ਲਿਦ ਗੁਲਾਮੀ ਉਲਦ ਅਜਬ ਇਜ਼ਰਾਈਲਾ ਯਾ ਰਫਤਾ ਮਾਈਲਾ ਬਹੱਕੇ ਗੁਲਾਮੀਆ ਕੁੱਲਹੁ ਕੁਹਵਨ ਅਹਦ। ਦੋਸਤੋ, ਛੋਟਾ ਜਿਹਾ ਵਜ਼ੀਫਾ ਹੈ ਅਤੇ ਇਨਸ਼ਾਅੱਲਾ ਤਾਲਾ ਤੁਸੀਂ ਇਹਦੇ ਫਾਇਦੇ ਜਦੋਂ ਪੜ੍ਹੋਗੇ ਫਿਰ ਤੁਹਾਨੂੰ ਪਤਾ ਲੱਗਿਆ ਕਿ ਤੁਹਾਡੇ ਕੋਲ ਲੋਕ ਕਿਵੇਂ ਯੋਗ ਤਰ ਯੋਗ ਕਿਵੇਂ ਚੱਲ ਕੇ ਆਉਂਦੇ ਨੇ। ਤੈਨੂੰ ਪੜ੍ਹਨ ਦਾ ਤਰੀਕਾ ਕਰਿਆ ਹੋਵੇ, ਸੁਬਹਾ ਦੀ ਨਮਾਜ਼ ਪੜ੍ਹਨੀ, ਪੜ੍ਹਨਾ ਸਿਰਫ ਸੁਬਹਾ ਦੇ ਟਾਈਮ 'ਤੇ ਫਜਰ ਨਮਾਜ਼ ਪੜ੍ਹ ਕੇ ਉਸ ਬਾਅਦ ਤੁਸੀਂ ਉਸ ਜਗ੍ਹਾ 'ਤੇ ਬੈਠ ਜਾਓ ਜਾਂ ਤੁਸੀਂ 10-15 ਮਿੰਟ ਬਾਅਦ ਅੱਧਾ ਘੰਟਾ ਪੜ੍ਹਨਾ ਪੜ੍ਹ ਸਕਦੇ ਹੋ, ਉਸ ਟਾਈਮ ਪੜ੍ਹੋ ਤਾਂ ਬਿਹਤਰ ਹੈਗਾ। ਅਤੇ ਇਹਨੂੰ 111 ਦਫ਼ਾ ਪੜ੍ਹਨਾ, ਕਿੰਨਾ 111 ਦਫ਼ਾ, ਸਿਰਫ 111 ਦਫ਼ਾ, 11 ਦਫ਼ਾ ਪਹਿਲੇ ਦਰੂਦ ਪੜ੍ਹਨਾ, ਦਰੂਸ਼ੀ ਪੜ੍ਹਨਾ, 11 ਦਫ਼ਾ ਬਾਅਦ ਦਰੂਸ਼ੀ ਪੜ੍ਹਨਾ, ਜਿਹੜਾ ਵੀ ਤੁਹਾਨੂੰ ਦਰੂਦ ਆਸਾਨੀ ਜਾਂ ਯਾਦ ਹੈ, ਆਸਾਨੀ ਯਾਦ ਹੈ ਜਾਂ ਮੁਸ਼ਕਲ, ਜਿਹੜਾ ਵੀ ਵੱਡਾ ਪੜ੍ਹਨਾ ਛੋਟਾ ਪੜ੍ਹਨਾ ਦਰੂਦ ਪੜ੍ਹ ਲਵੋ। ਦੋਸਤੋ, ਇਹਨੂੰ ਪੜ੍ਹ ਕੇ 111 ਦਫ਼ਾ ਇਹਨੂੰ ਪੜ੍ਹਨਾ ਅਤੇ 11 ਦਫ਼ਾ ਅੱਗੇ ਪਿੱਛੇ ਦਰੂਸ਼ ਪੜ੍ਹਨਾ, ਉਸ ਤੋਂ ਬਾਅਦ ਤੁਸੀਂ ਅੱਲਾਹ ਦੀ ਦੁਆ ਕਰਨੀ ਅਤੇ ਆਪਣੇ ਜਾ ਕੇ ਜਿਹੜਾ ਤੁਹਾਡਾ ਕਾਰੋਬਾਰ ਹੈ, ਜੇ ਤੁਹਾਡਾ ਠੇਕੇਦਾਰੀ ਦਾ ਕਾਰੋਬਾਰ ਕੋਈ ਐਸਾ ਤੁਸੀਂ ਕਾਰੋਬਾਰ ਜਾਓ, ਇਨਸ਼ਾਅੱਲਾ ਤਾਲਾ ਤੁਹਾਨੂੰ ਜਾਂਦਿਆਂ ਕੋਈ ਨਾ ਕੋਈ ਤੁਹਾਨੂੰ ਬੰਦਾ ਬੁਲਾ ਕੇ ਕੰਮ ਦੇਗਾ ਇਨਸ਼ਾਅੱਲਾ ਤਾਲਾ। ਅਤੇ ਜੇ ਕੋਈ ਦੁਕਾਨਦਾਰੀ ਦਾ ਕੰਮ ਹੈ, ਸ਼ੋਪ ਦਾ ਕੰਮ ਹੈ, ਤਾਂ ਤੁਸੀਂ ਬਹਿ ਕੇ ਇਨਸ਼ਾਅੱਲਾ ਤਾਂ ਉੱਥੇ ਆਪਣੇ ਦੁਕਾਨ 'ਤੇ ਜਾਓ ਕਿ ਤੁਸੀਂ ਆਪਣੇ ਗਾਹਕ ਦੇਖਣ ਤੁਹਾਡੇ ਕੋਲ ਯੋਗ ਤਰ ਯੋਗ ਲੋਕ ਤੁਹਾਡੇ ਕੋਲ ਕਿਸ ਤਰ੍ਹਾਂ ਆਉਂਦੇ ਨੇ, ਕਲੈਂਟ ਤੁਹਾਡੇ ਕੋਲ ਆਉਂਦੇ ਨੇ ਗਾਹਕ, ਯੋਗ ਤਰ ਯੋਗ। ਇਹ ਤਜਰਬਾ ਸ਼ੁਦਾ ਅਮਲ ਜੀ ਮੇਰਾ ਤੁਹਾਨੂੰ ਦੱਸ ਦਿਓ, ਯੋਗ ਤਰ ਯੋਗ। ਅਤੇ ਦੋਸਤੋ, ਇਹਨੂੰ ਇਸ ਬਸ ਤਰੀਕਾ ਤੁਹਾਨੂੰ ਦੱਸਤਾ ਪੜ੍ਹਨ ਦਾ, ਇਹੀ ਤਰੀਕਾ ਜੀ, ਠੀਕ ਹੈ। ਇਹਨੂੰ ਸੁਬਹਾ ਦੀ ਨਮਾਜ਼ ਤੋਂ ਬਾਅਦ ਸਿਰਫ 111 ਦਫ਼ਾ ਦੇਖੋ ਅਤੇ ਇਨਸ਼ਾਅੱਲਾ ਤੁਸੀਂ ਪੜ੍ਹੋ ਅਤੇ ਫਿਰ ਤੁਸੀਂ ਬਾਬੇ ਆਬਦ ਨੂੰ ਯਾਦ ਹੀ ਕਰੋਗੇ। ਬਸ ਤੁਹਾਨੂੰ ਮੈਂ ਦੱਸਦਾ, ਤੁਸੀਂ ਇਨਸ਼ਾਅੱਲਾ ਪੜ੍ਹੋਗੇ। ਜਿਹੜਾ ਬੰਦਾ ਕਹਿੰਦਾ ਮੇਰੇ ਕੋਲ ਨਹੀਂ ਕੋਈ ਗਾਹਕ ਆਉਂਦਾ, ਤਾਂ ਦੇਖੋ, ਜਾਂ ਕੋਈ ਕਿਸੇ ਪਰੇਸ਼ਾਨੀ ਫਸਿਆ ਬੰਦਾ ਕਹਿੰਦਾ ਜੀ ਮੇਰਾ ਕੰਮ ਚੱਲਦਾ ਹੀ ਨਹੀਂ ਚੱਲਦਾ ਹੀ ਨਹੀਂ, ਤੁਸੀਂ ਇਹਨੂੰ ਪੜ੍ਹੋ ਅਤੇ ਦੁਆ ਕਰੋ ਅੱਲਾਹ ਅੱਗੇ, ਫਿਰ ਦੇਖੋ ਅੱਲਾਹ ਦੇ ਹਜ਼ੂਰ ਤੁਹਾਨੂੰ ਕਿਸ ਤਰ੍ਹਾਂ ਯੋਗ ਤਰ ਯੋਗ ਤੁਹਾਡੇ ਕੋਲ ਲਵਾਉਣਗੇ, ਕਾਰੋਬਾਰ ਕੰਮ ਕਰਾਉਣ ਵਾਲੇ, ਕੰਮ ਤੁਹਾਡੇ ਕੋਲ ਲੈਣ ਵਾਲੇ, ਸੌਦਾ ਲੈਣ ਵਾਲੇ। ਤਾਂ ਅੱਛਾ ਦੋਸਤੋ, ਬਸ ਇੰਨੇ ਤੁਹਾਨੂੰ ਦੱਸਣਾ ਚਾਹ। ਅਸਲਾਮ ਵਾਲੇਕੁਮ, ਇਜਾਜ਼ਤ ਦਿਓ ਮੈਨੂੰ। ਅਸਲਾਮ ਵਾਲੇਕੁਮ ਰਹਿਮਤੁਲਾਹ।